संग पल पे कत गलावा चलिया तिन दूत अमलते कई आसना कुनिया नित पर मल हिरते किया न जाने किरत कान विच जोने फिरते समे तेरा निकुटियत हिर लई अस धरते विंजन कला ना देवंदा तां लिया करते जो जो करते अंग में ओ चढ़ तारती पढ़ते गुरु ग्रंथ साहिब जी के पावन दरबार अंदर संध्या वेले को जुड़ बैठ आप जी ने रबी बाणी का कीर्तन सरवणी किया। कीर्तन के द्वारा जो मैं ये गल कहे कोई अत कतरी नहीं है, एक प्यो पुत के रिश्ते मालिक ने बयान किया, रिश्ते अज भी ने पर यह अजकल रिश्तिया वर्गा रिश्ता नहीं है। अत रिश्ते लीरो लीरो पे तारो तार, शायद ही कोई दिन खाली जाता हो जिदन खबरनामे द्वारा एक खबर ना सुन गड़ी हो गई भी प्यो ने पुत्रां दे नाल जा पुत्रां ने प्यो दे नाल जा होर रिश्तेदारां ने अपनी सकियां दे नाल आ कुछ कर दिता। माफ करना, कईयां नूं लगता है भी ये ना खबरां ही सुना दिंदा है, कईयां नूं ये भी लगता है ये खबरां ही सुना दे, क्योंकि बाबे की बाणी सानू वर्तमान च जीवन का ढंग दसदी है। तो जो वर्तमान च जीना मैनू वेखना पेगा मेरे आले दुआले की हो रहा है, जे कुछ गलत हो रहा है उन्हें ठीक करने वास्ते मैं कुछ कर सकता, इस सरबत का भला तो ता ही होना। अच्छा, जे कोई चंगा कर रहा है उन्हें मैं की सहयोग दे सकता होर चंगा करे, सरबत का भला ता होना। एक ताई ने अपने पुत्र मार पुत्र नूं मारता, एक मामे ने चाकू मार के अपनी भांजी नूं मारता, आ रिश्ते। अच्छा, जो ताई ने पुत्र नूं मारिया वो सारी गलबात सामने आई तो मैनूं बाबा प्रीति चंद दा ख्याल आ गया, वह भी ताया सी हरगोबिंद साहिब दा। वेखो ये गल्लां सानूं कड़ियां जोड़नियां पैणगियां तां साडा मन जिहड़ा टिकेगा भी वाकई गुरु साहिब जी ते सही कह रहे।
हुण दाता जी दा पावन बोल तुसां ने सुनिया, तेरे भरोसे प्यारे मैं लाड लड़ाया, है ना। मालक जी पिता जी मैं तेरे आस तेरे भरोसे मैं तेनू लाड लड़ाउंदा, तेरे प्यार च मैं जिउंदा। हुण मन विच असी झाती मार के वेखणा भी कि वाकई मैं किन्ने गुरु दे प्यार च जिउंदा जी। फिर अगली गल, मालक जी दा वचन तुसां ने सुनिया, भुलें चुकें बारक तू पिता हर माया। फिर देखो किन्नी सोहनी गल सतगुरु ने साडे नाल सांझी कीती भी तू मेरा प्यो है, तू मेरी मां है, मैं तेरा बच्चा। ते बच्चे अक्सर गलतियां करते, अक्सर गलतियां करते ने, पर देखो पहले वाले गलतियां करते सन सिर नीवी पा लेते सन, अजकल ते गलती करके मंगते ही नहीं। पहले तो गलो पता नहीं लगन देते भी असीं कुछ गलती भी की, कुछ गलत भी किया, उसे कुछ समय बाद पता तो लगता ही है ना जी। अगों गलती मनण की थां ते उहदे सुधार लैण की थां ते सच करके जाणो, वह अपने मां बाप तो नुक्स कढ के बरी हो जाते। जे असी गलत हाँ तो सानू अपनी गलती मनण च कोई हर्ज नहीं होना चाहिए। वेखो जे असी गलती की बाप ने पुत नू झिड़क दिता, उहदा अधिकार है, ते हुण बापू झिड़कदा है पुत रुस के बाहर तुर जांदा, कहिंदा मैं तां रहिणा नहीं, कुछ तां मैनू झिड़कदी रहिंदी, मारदी रहिंदी। हुण उस पुत नू उस धी नू इह गल दसण वाला कोई है भी जिहड़ा तैनू झिड़कदा गल दे नाल वी उही लाउंदा? उन्हों किसी ने यह गल दसी है जां दसण वाला कोई है भी जिहड़ा तैनू झिड़कदा है तेरिया लोड़ां भी उही पूरियां करदा, तेरे सारे खर्चे भी उही चुकदा, और तेरे खर्चे चुकण वास्ते तेरिया लोड़ां पूरियां करन वास्ते तैनू पता है तेरे बाप नू किन्नी मशक्कत करनी पैंदी? कदे इन्हां गल्लां नू भी तुसीं सोचिया कदे? बाबे ने बाणी च वचन कीता, वेखो कर उपदेश झिड़कै बो भांती, बोल पिता हड़ लावै। ते जे माँ बाप ने झड़किया ना जी साढ़े चंगे वास्ते खा लो। अच्छा हुण असी कहता दिता भी गुरु साडा की है जी, बाप है, ठीक है जी। ते जे गुरु सानू झिड़क दे असी ते बुरा मान जाते। अजकल बच्चों को पता ही कि गलों झिड़किया जाता ज्यादातर फोन तो, रात की गल आ सारे असी बैठे हाँ, न्याणा एक पासे देखता भी ना बाप देख रहे है, ना कोई होर दर कोई फोन ते लगा हुआ। आखिर बाप ने गल कहनी पई भी पुत जे मैं तेनू दो दिन तो कुछ कहिंदा नहीं, जे मतलब नजायज फायदा चुके तेनू शर्म नहीं है जो असी सारे बैठे ते तू फोन लगे सोने च बैठे। अज कले तौर ते जो बच्चा मेरे को बैठा ते मैनू गल समझाए मैं कि पुत्रा मेरी गल का ख्याल रख, ये बड़ी कम होनी है। जिस मसले ते पता ना झगड़ा होगा उन्हों थोड़ी देर बाद पासे कर दो, कोई दिक्कत नहीं, कोई फर्क नहीं पेगा। जे तू घंटा दा घंटा फोन पासे रख भी देगा तो की फर्क पेगा? कुछ भी नहीं। समय की नजाक सब जो सारे बैठे हैं ना उदो फिर अपनी वक्री दुकान लाने की लड़ नहीं। तो जो वेख रहे हो तुम भी माँ बाप की साढ़े ते निगाह है उदो तो घट्टे घुट बंदे बन जाओ, जिन्ना समा उनकी निगाह है उन्ना समा तो मैं ठीक रवान, बाकी तो विवाह तो देखा जो भी होगा। हुण दाता जी ने ते वचन किया, पुत ने गलती की, पुत घर आया बाप नूं पता लग गया, बाप ने झड़क दिता। हुण बाप दा फर्ज है ते झड़कदा ते गुरु भी है कि नहीं झड़कदा? गल है ना बच्चे नूं जिहड़ा जिन्ना मर्जी झड़क लो उह फिर उदां दा ही होगा। साडी हालत भी यही है, गुरु जिन्ना मर्जी झड़क दे असीं दूजे तीजे दिन बाद फिर उदां दे हो जाते। गुरु केड़ियां गल, गुरु भी फोन नूं लैके झड़कदा, भाई अपना फोन बंद करके रखो जी, हां ये कई तो बुरा मना जाते हैं। अगो पता की कहणगे, आज तुसीं भी तो फोन लैके बैठे हो जी, असीं फोन लैके बैठे, असीं सुनने वास्ते फोन लैके बैठे, जां असीं फोन सुन रहे हैं, जां असीं फोन ते गेम खेड रहे हैं। असीं ते तुहाडे नाल बाणी दा शब्द सांझा करना है इस करके लैके बैठे। मैं तो कहना लैपटॉप लैके शब्द नाल नाल प्ले कर दिता सी,
फिर उसके बड़े मतों के लोग आते हैं, चलो बंद ही करता कि खुशी खुश रहो। तो किसी किसी को दुख देने वास्ते तो नहीं बैठे, असं तो खुशी देने वास्ते बैठे। तो कई बुरा मानते हैं, जबकि गुरु की बाणी का वचन है, जे गुर झिड़के ता मीठा लागे, बख्शे ता गुर वडिआ। गुरु की मौज है झिड़कते, गुरु की मौज है प्यार में समझा के गल च ला के बख्शते। तो गुरु दियां और माँ बाप दियां जिहड़ियां झिड़कां ने वो साढ़े भले वास्ते होंदियां ने, ना कि साढ़े बुरे वास्ते होंदियां ने। हुण असीं पढ़ते लिया, तू हर पिता माया, तू मेरा मां, तू मेरा प्यो, की वाकई असीं नूं अपना माँ प्यो मनदे भी हाँ? जिहड़े मनदे ने वो फिर अपने माँ बाप दे आखे अनुसार तुरदे भी ने, ते जिहड़े माँ बाप दे आखे अनुसार तुरदे ने, माँ बाप सारा कुछ इन्हां तों अपना आप लुका देंदे, जिवें धन गुरु गोबिंद सिंह साहिब जी ने लुकाया। माँ बाप कुछ नहीं लुकाते साढ़े को, गुरु गोबिंद सिंह साहब ने भी नहीं लुकाया। पर एक चीज है जी, माँ बाप लुकाते तो गुरु गोबिंद सिंह भी लुका के लै गए, महल हो गई। गुरु गोबिंद सिंह साढ़े तो की लुका के लै गए, जब माँ बाप साढ़े तो की लुका के लै गए, की लुकाते ने माँ बाप? कदे असी इस चीज को नोट किया? असी तो वेखते हैं धन लुको के रखते हैं, ये सोना लुको के रखते हैं, ਇਹ ਜੀਵੀ ਜਾਇਦਾਦ ਬਾਰੇ ਮੈਨੂੰ ਦੱਸਦਾ ਹੀ ਨਹੀਂ। ਕਦੇ ਤੁਸੀਂ ਇਹ ਵੀ ਦੇਖਿਆ ਵੀ ਤੁਹਾਡਾ ਬਾਪ ਕਿਤੇ ਕੋਨੇ 'ਚ ਬਹਿ ਕੇ ਰੋਂਦਾ ਹੋਵੇ? ਉਹਦੇ ਜੂ ਵੇਖਿਆ ਤੁਸੀਂ ਕਦੇ? ਜੇ ਸਾਡਾ ਬਾਪ ਸਾਡੇ ਸਾਹਮਣੇ ਨਹੀਂ ਰੋਇਆ ਤੇ ਸਾਧ ਸੰਗਤ ਰੋਇਆ, ਗੁਰੂ ਗੋਬਿੰਦ ਸਿੰਘ ਵੀ ਨਹੀਂ ਹੈ, ਆਪਣੇ ਜੂ ਲੁਕਾ ਕੇ ਲੈ। ਪੁੱਤਰ ਸ਼ਹੀਦ ਹੋਏ ਤਾਂ ਨਹੀਂ ਰੋਇਆ, ਪਿਆਰੇ ਸ਼ਹੀਦ ਹੋਏ ਤਾਂ ਨਹੀਂ ਰੋਇਆ, ਮਾਂ ਸ਼ਹੀਦ ਹੋਈ ਤਾਂ ਨਹੀਂ ਰੋਇਆ, ਪੁੱਤਰਾਂ ਨਾਲੋਂ ਪਿਆਰੇ ਗੁਰੂ ਕੇ ਸਿੱਖ ਸ਼ਹੀਦ ਹੋਏ, ਗੁਰੂ ਤਾਂ ਵੀ ਨਹੀਂ ਰੋਏ, ਆਪਣੇ ਜੂ ਸਮੇਟ ਕੇ ਲੈ ਗਏ। ਮਾਂ ਬਾਪ ਵੀ ਔਲਾਦ ਅੱਗੇ ਨਹੀਂ ਰੋਂਦੇ। ਇਸ ਕਰਕੇ ਰਿਸ਼ਤਿਆਂ ਦੀ ਨਜ਼ਾਕਤ ਨੂੰ ਸਮਝਣ ਦਾ ਯਤਨ ਕਰੀਏ। ਤੁਸੀਂ ਕੀਰਤਨ ਉਪਰੰਤ ਅੱਜ 32 ਨੰਬਰ ਪੌੜੀ ਗੌੜੀ ਕੀ ਵਾਰ ਦੀ ਸਲੋਕਾਂ ਸਮੇਤ ਦਾ ਪਾਠ ਸਰਵਣੀ ਕੀਤਾ ਹੈ। ਪਹਿਲਾ ਸਲੋਕ ਜਿਹੜਾ ਹੈ ਗੁਰੂ ਅਰਜਨ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਸਤਿਗੁਰੂ ਪਾਤਸ਼ਾਹ ਜੀ ਨੇ ਨਾਮ ਦੀ ਗੱਲ ਕੀਤੀ। ਹੁਣ ਸਾਹਿਬ ਜੀ ਨੇ ਪ੍ਰਮਾਣ ਕੀਤਾ, ਗੁਰ ਨਾਨਕ ਹਰ ਨਾਮ ਦ੍ਰਿੜਾਇਆ, ਗੁਰੂ ਨੇ ਮੈਨੂੰ ਹਰ ਨਾਮ ਦ੍ਰਿੜ ਕਰਵਾ ਤਾ। ਦ੍ਰਿੜ ਕਰਵਾ ਤਾ ਦਾ ਮਤਲਬ ਪੱਕਾ ਕਰਵਾ ਤਾ, ਜਿਹਨਾਂ ਨੂੰ ਪੱਕਾ ਹੋ ਜਾਂਦਾ ਫਿਰ ਉਹਨਾਂ ਦੀ ਨਿਸ਼ਾਨੀ ਕੀ, ਉਹਨਾਂ ਨੂੰ ਭੁੱਲਦਾ ਨਹੀਂ ਹੈ, ਜਿਹਨਾਂ ਨੂੰ ਭੁੱਲਦਾ ਨਹੀਂ ਵਿਸਰਦਾ ਨਹੀਂ ਫਿਰ ਕਮਾਉਂਦੇ। ਸਾਨੂੰ ਕਿੰਨਾ ਕੋਈ ਯਾਦ ਰਹਿੰਦਾ, ਅਸੀਂ ਆਪਣੇ ਮਨ 'ਚ ਝਾਤ ਮਾਰ ਕੇ ਵੇਖੀਏ। ਇਹ ਕਸ਼ਮੀਰ ਤੋਂ ਗੁਰੂ ਕੇ ਸਿੱਖ ਨੇ, ਉਹ ਵੀ ਹਰ ਰੋਜ਼ ਇੱਕ ਸਵਾਲ ਪਾਉਂਦੇ ਨੇ, ਅੱਜ ਉਹਨਾਂ ਨੇ ਵੀ ਸਵਾਲ ਪਾਇਆ ਵੀ ਗੁਰੂ ਨਾਨਕ ਸਾਹਿਬ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਸਭ ਤੋਂ ਪਹਿਲਾ ਸਵਾਲ ਕਿਹੜਾ ਕੀਤਾ? ਅਤੇ ਅੱਜ ਮੇਰੇ ਵੱਲੋਂ ਜਿਹੜਾ ਸਵਾਲ ਸੀ ਉਹ ਇਹ ਸੀ ਕਿ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਕਿਸ ਸਿੱਖ ਦੇ ਕੋਲੋਂ ਆਦਿ ਗ੍ਰੰਥ ਦੀ ਬਾਣੀ ਨੂੰ ਲਿਖਵਾਇਆ? ਮੈਂ ਤਾਂ ਚਾਰ ਆਪਸ਼ਨ ਦਿੱਤੇ ਹੋਏ ਨੇ, ਕੱਲ੍ਹ ਵੀ ਬੇਨਤੀ ਕੀਤੀ ਸੀ, ਤੁਸੀਂ ਚੈਨਲ 'ਤੇ ਜਾ ਕੇ ਦੇਖੋਗੇ ਉੱਥੇ ਉਹ ਆ ਜਾਏਗਾ, ਅਤੇ ਜਿਹਨੂੰ ਤੁਸੀਂ ਵੋਟ ਕਰ ਦੋਗੇ ਉਹ ਅੱਗੇ ਵੱਧ ਜਾਏਗਾ, ਫਿਰ ਦੇਖ ਲਵਾਂਗੇ ਕਿ ਕਿਹਦਾ ਸਹੀ ਹੈ ਕਿਹਦਾ ਗਲਤ। ਹੁਣ ਗੁਰੂ ਨਾਨਕ ਜੀ ਨੇ ਕਿਹੜਾ ਸਵਾਲ ਕੀਤਾ ਜੀ ਸਭ ਤੋਂ ਪਹਿਲਾਂ? ਪਰ ਕਮਾਲ ਦੀ ਬਾਤ ਪਤਾ ਕੀ ਹੈ, ਇਹ ਸਵਾਲ ਹਰ ਰੋਜ਼ ਅਸੀਂ ਪੜ੍ਹਦੇ ਹਾਂ, ਜਦੋਂ ਤੱਕ ਅਸੀਂ ਇਹ ਸਵਾਲ ਪੜ੍ਹ ਨਾ ਲਈਏ, ਕਈ ਤਾਂ ਮੇਰੇ ਗੁਰੂ ਕੇ ਪਿਆਰੇ ਐਸੇ ਨੇ ਉਹ ਮੁੱਝ ਕੁਝ ਪਾਉਂਦੇ ਹੀ ਪਾਉਂਦੇ, ਕਿਉਂ? ਉਹਨਾਂ ਦਾ ਮਕਸਦ ਹੈ ਪਹਿਲੇ ਬਾਣੀ ਦਾ ਪਾਠ, ਖਾਣਾ ਪਾਣਾ ਬਾਅਦ ਚੋਂ ਕਰਨਾ। ਅਤੇ ਉਹ ਨਾਨਕ ਜੀ ਨੇ ਕੀ ਸਵਾਲ ਕੀਤਾ ਜੀ? ਸਭ ਤੋਂ ਪਹਿਲਾ ਸਵਾਲ ਨਾਨਕ ਜੀ ਦਾ ਕੀ ਸੀ? ਕਿਵੇਂ ਸਚਿਆਰਾ ਕੋਈ, ਜਪਤੀ ਦੀ ਬਾਣੀ ਪੜ੍ਹੋ ਤਾਂ ਪਹਿਲਾ ਸਵਾਲ ਹੀ ਹੈ ਕਿਵੇਂ ਸਚਿਆਰਾ ਕੋਈ। ਹੁਣ ਇਹ ਤਾਂ ਮੈਂ ਰੋਜ਼ ਪੁੱਛਦਾ ਨਾਨਕ ਜੀ, ਪੁੱਛਦਾ ਮੈਂ ਚੰਗੀ ਗੱਲ ਹੈ, ਪਰ ਸਚਿਆਰ ਬਣਨ ਵਾਸਤੇ ਮੇਰਾ ਉਦਮ ਕਿੰਨਾ ਕੁ ਹੈ ਇਹ ਵੀ ਸਾਨੂੰ ਵੇਖਣਾ ਪਏਗਾ। ਗੁਰੂ ਨਾਨਕ ਹਰ ਨਾਮ ਦ੍ਰਿੜਾਇਆ, ਹੁਣ ਦੋ ਗੱਲਾਂ ਨੇ। ਪਹਿਲੀ ਗੱਲ, ਗੁਰੂ ਨੇ ਜਿਹੜਾ ਨਾਮ ਦ੍ਰਿੜਾਇਆ ਉਹਦੀ ਖਾਸੀਅਤ ਕੀ ਹੈ? ਜਿਵੇਂ ਅਸੀਂ ਕਹਿੰਦੇ ਨਾ ਸੀਤੀ ਪੁੱਤ ਦਾ ਨਾਂ ਸੋਹਣਾ ਜਿਹਾ ਰੱਖਣਾ, ਨਾਂ ਸੋਹਣਾ ਜਿਹਾ ਰੱਖਦੇ ਹਾਂ ਫਿਰ ਮੁੜ ਕੇ ਆਉਂਦੇ ਕਿੱਥੇ ਆ? ਕੋਈ ਛੋਟੇ ਛੋਟੇ ਨਾਵਾਂ 'ਤੇ ਆ ਜਾਂਦੇ,
कोई रिंकू सद ले गया, कोई पिंकू सद ले गया, कोई टिंकू सद ले गया। नारकी सिखा वाले, अच्छा सिखा वाले जिहड़े नां ने ना उन्हां दा रोग पै गया, रोग पै गया। हुण तुसीं वेखो महाराजा रणजीत सिंह ने लाहौर दे शाही किले दे बाहर आके अब्दाली दे पुत्त नूं ललकारिया, बाहर निकल हुण उहदे नां दा किड्डा प्रभाव है कि तैनूं रणजीत सिंह आवाज मार गल ललकारदा। ਅਸੀਂ ਆਪਣੇ ਛੋਟੇ ਛੋਟੇ ਨਾਵਾਂ ਦੇ ਨਾਲ ਕਿਸੇ ਨੂੰ ਲਲਕਾਰ ਕੇ ਵੇਖੀ ਸਾਡੀ ਲਲਕਾਰ ਦਾ ਕੀ ਹੋਣਾ। ਗੁਰੂ ਨੇ ਜਿਹੜਾ ਨਾਮ ਦਰੜਾਇਆ ਹੈ ਇਹਦੀ ਮਹਾਨਤਾ ਕੀ ਹੈ, ਸਤਿਗੁਰ ਨੇ ਨਾਲ ਹੀ ਦੱਸਤਾ। ਕਹਿੰਦੇ ਨੇ ਗੁਰੂ ਨਾਨਕ ਹਰ ਨਾਮ ਦਰੜਾਇਆ ਭੰਨਣ ਘੜਨ ਸਮਰੱਥ। ਗੁਰੂ ਨੇ ਜਿਹੜਾ ਨਾਮ ਦ੍ਰਿੜ ਕਰਵਾਇਆ ਹੈ ਉਹਦੇ 'ਚ ਇਤਨੀ ਸਮਰੱਥਾ ਹੈ ਕਿ ਉਹ ਸਰੀਰਾਂ ਨੂੰ ਬਣਾਉਂਦਾ ਉਹ ਢਾਉਂਦਾ। ਹੁਣ ਇਹਦਾ ਮਤਲਬ ਇਹ ਹੈ ਵੀ ਦੇਖਣਾ ਪਏਗਾ ਉਹ ਕਿਹੜਾ ਨਾਮ ਹੈ ਜਿਹਦੇ ਨਾਲ ਸਰੀਰ ਬਣਦੇ ਨੇ, ਉਹ ਕਿਹੜਾ ਨਾਮ ਹੈ ਜਿਹਦੇ ਨਾਲ ਸਰੀਰ ਢਹਿੰਦੇ ਨੇ। ਤੁਸੀਂ ਜਪਜੀਤ ਸਾਹਿਬ ਦੀ ਪੌੜੀ ਪੜੋਗੇ ਨਾ ਦੂਜੀ, ਤੁਹਾਨੂੰ ਉੱਥੇ ਵੀ ਜਵਾਬ ਮਿਲ ਜਾਏ। ਜਪਜੀ ਦੀ ਬਾਣੀ 'ਚ ਨਾਨਕ ਜੀ ਨੇ ਇਸ ਗੱਲ ਦਾ ਜਵਾਬ ਦਿੱਤਾ ਅਤੇ ਮੈਂ ਤਾਂ ਬੇਨਤੀ ਕਰਾਂ ਕਿ ਤੁਸੀਂ ਕੋਸ਼ਿਸ਼ ਕਰੋ ਵੀ ਜੇ ਆਪ ਲੱਭੋ ਤਾਂ ਜ਼ਿਆਦਾ ਵਧੀਆ, ਕਿਉਂਕਿ ਅਕਸਰ ਨਾ ਸਾਡੀਆਂ ਜਿਹੜੀਆਂ ਮਾਵਾਂ ਨੇ ਉਸ ਮਾਂ ਨੂੰ ਜਾਂ ਉਸ ਧੀ ਨੂੰ ਉਸ ਭੈਣ ਨੂੰ ਅਕਸਰ ਡਾਂਟਦੀਆਂ ਨੇ ਜਿਹੜੀਆਂ ਆਪਣੇ ਧੀ ਪੁੱਤ ਨੂੰ ਹਰ ਵੇਲੇ ਕੁੱਛੜੀ ਚੁੱਕ ਕੇ ਰੱਖਦੀਆਂ। ਉਹ ਕਹਿੰਦੀ ਨੂੰ ਤਾਰ ਥੱਲੇ ਤੁਰਨਾ ਸਿੱਖੇ, ਅਤੇ ਜੇ ਹਰ ਵੇਲੇ ਧੀ ਪੁੱਤ ਨੂੰ ਕੁੱਛੜ ਚੁੱਕੇ ਤੁਸੀਂ ਤੁਰੋਂਗੇ ਉਹਨੇ ਛੇਤੀ ਤੁਰਨਾ ਸਿੱਖਣਾ ਹੀ ਨਹੀਂ। ਹਰ ਵਾਰੀ ਵੀ ਹੁਣ ਅਸੀਂ ਸਾਰੇ ਸਵਾਲਾਂ ਦੇ ਜਵਾਬ ਹੀ ਦੇ ਜਾਣਾ ਵੀ ਤੁਹਾਨੂੰ ਕਿਰਪਾ ਪੱਗੀ ਪਕਾਈ ਮਿਲ ਗਈ ਮੈਂ ਠੀਕ ਹੈ ਖਾਓ ਅਤੇ ਬਸ ਮੰਗ ਲਓ। ਮੈਂ ਤਾਂ ਚਾਹੁੰਦਾ ਵੀ ਸਾਡੀ ਸੁਰਤ ਵੀ ਮਾੜਾ ਮੋਟਾ ਕਿਤੇ ਤੁਰੇ, ਕੋਈ ਹੱਥ ਪੈਰ ਮਾਰੇ ਹੈ ਨਾ, ਅਤੇ ਅਸੀਂ ਵੀ ਇਸ ਪਾਸੇ ਤੁਰੀਏ। ਤਾਂ ਇਸ ਸਵਾਲ ਦਾ ਜਵਾਬ ਤੁਹਾਨੂੰ ਜਪਜੀਤ ਦੀ ਬਾਣੀ ਦੀਆਂ ਪਹਿਲੀਆਂ ਪੌੜੀਆਂ 'ਚ ਹੀ ਮਿਲ ਜਾਣਾ ਜੀ। ਕਿਹੜੀ ਕਿਹੜੀ ਪੌੜੀ ਹੈ ਵੀ ਸਵਾਲ ਕੀ ਹੈ ਵੀ ਮੈਨੂੰ ਉਹ ਨਾਮ ਦ੍ਰਿੜ ਕਰਵਾਇਆ ਜਿਹੜਾ ਭੰਨਣ ਅਤੇ ਘੜਨ ਦੀ ਸਮਰੱਥਾ ਰੱਖਦਾ, ਅਤੇ ਉਹ ਕਿਹੜਾ ਨਾਮ ਹੈ ਜਿਹੜਾ ਭੰਨਦਾ ਢਾਉਂਦਾ ਅਤੇ ਫਿਰ ਬਣਾ ਦਿੰਦਾ। ਹੁਣ ਅਗਲੀ ਗੱਲ, ਜਿਹਨੇ ਨਾਮ ਦ੍ਰਿੜ ਕਰ ਲਿਆ ਉਹਦੀ ਨਿਸ਼ਾਨੀ ਕੀ ਹੈ, ਅਤੇ ਮੈਂ ਕਹਿੰਦਾ ਤੁਸੀਂ ਭਾਈ ਮਰਦਾਨਾ ਜੀ ਨੂੰ ਵੇਖ ਲਓ। ਨਾਨਕ ਜੀ ਨੇ ਕਿਹਾ ਸੀ ਮਰਦਾਨਿਆ ਕੇਸਾਂ ਦਾ ਮੋਰਾ ਨਹੀਂ ਕਰਨਾ ਭਾਈ, ਕਹਿੰਦਾ ਮਾਲਕ ਸਤਿਗੁਰ। ਇਹਦਾ ਮਤਲਬ ਇਹ ਹੈ ਵੀ ਜਦੋਂ ਮਰਦਾਨਾ ਜੀ ਨਾਨਕ ਜੀ ਦੇ ਨਾਲ ਆਏ ਉਸ ਤੋਂ ਪਹਿਲਾਂ ਉਹ ਕੇਸ ਕੱਟਦੇ ਸਨ, ਅਤੇ ਜਦੋਂ ਨਾਨਕ ਜੀ ਦੀ ਸੰਗਤ ਵਿੱਚ ਆ ਗਏ ਉਹਨਾਂ ਨੇ ਬੰਦ ਕਰਤੇ। ਮਾਲਕ ਨੇ ਕਿਹਾ ਮਰਦਾਨਿਆ ਅੰਮ੍ਰਿਤ ਵੇਲਾ ਨਹੀਂ ਖੁੰਝਾਉਣਾ, ਕਹਿੰਦਾ ਜੀ ਸਤਿਗੁਰ ਨਹੀਂ ਕਿਤੇ ਹੁੰਦੇ, ਕਦੇ ਵੀ ਨਹੀਂ ਖੁੰਝਾਇਆ, ਸਾਡੇ ਕੋਲ ਬਾਨੇ ਬੜੇ ਆ, ਮੈਂ ਕੀ ਕਰਦਾ ਪਾਣੀ ਹੈ ਨਹੀਂ ਸੀ ਲਾਉਂਦਾ, ਕਿੱਦਾਂ ਦੇ ਪਾਠ ਕਿੱਦਾਂ ਕਰਦਾ। ਪਾਠ ਕਿੱਦਾਂ ਕਰਦਾ ਇੱਥੇ ਨਾ ਇੱਕ ਦਿਨ ਅਰਦਾਸ ਕਰਨੀ ਸੀ ਅਤੇ ਮੈਨੂੰ ਕਹਿੰਦਾ ਭਾਈ ਸਾਹਿਬ ਕਿੱਥੇ ਸੀ ਤੁਸੀਂ, ਮੈਂ ਕਿਹਾ ਕੀ ਹੋਇਆ, ਕਹਿੰਦੇ ਅਰਦਾਸ ਕਰਨੀ ਸੀ, ਮੈਂ ਕਿਹਾ ਤੈਨੂੰ ਅਰਦਾਸ ਨਹੀਂ ਕਰਨੀ ਕਰਨੀ, ਕਹਿੰਦਾ ਮੇਰੇ ਨਾ ਹੱਥ ਜੁੱਠੇ ਸੀ ਬਾਨਾ ਵੇਖੋ, ਮੈਂ ਕਿਹਾ ਅਰਦਾਸ ਹੱਥਾਂ ਨੇ ਕਰਨੀ ਮੂੰਹ ਨੇ ਕਰਨੀ ਹੈ, ਅਰਦਾਸ ਤੇ ਮੂੰਹ ਨਾਲ ਕਰਨੀ ਹੈ ਅਤੇ ਮੂੰਹ 'ਤੇ ਹਰ ਵੇਲੇ ਜੁੱਠਾ, ਹਰ ਵੇਲੇ ਸਾਡਾ ਮੂੰਹ ਜੁੱਠਾ, ਕਿਵੇਂ ਥੁੱਕ ਕਿੱਥੇ ਰਹਿੰਦਾ, ਹਰ ਵੇਲੇ ਮੂੰਹ 'ਚ ਹੀ ਰਹਿੰਦਾ, ਹਰ ਵੇਲੇ ਅਸੀਂ ਗਿਟਕਦੇ ਹਾਂ ਅੰਦਰ। ਮੁੜ ਕੇ ਉਹਨੇ ਮੈਨੂੰ ਬੁਲਾਇਆ, ਕਹਿੰਦਾ ਇਹ ਬੰਦਾ ਠੀਕ ਕਮਾਲ, ਅਸੀਂ ਬਹਾਨੇ ਲੱਭਦੇ ਹਾਂ, ਮਰਦਾਨਿਆ ਅੰਮ੍ਰਿਤ ਵੇਲਾ ਨਹੀਂ ਖੁੰਝਾਉਣਾ, ਕਹਿੰਦਾ ਜੀ ਸਤਿਵਚਨ ਨਹੀਂ ਖੁੰਝਾਉਂਦੇ, ਤੁਸੀਂ ਕਿਹੜਾ ਸਾਨੂੰ ਮਾੜੇ ਪਾਸੇ ਲੈ ਕੇ ਚੱਲਿਓ, ਚੰਗੇ ਪਾਸੇ ਲੈ ਕੇ ਚੱਲਿਓ ਬਾਬਾ, ਹੋਰ ਕੁਝ ਵੀ ਹੈ। ਮਾਲਕ ਕਹਿੰਦੇ ਹਾਂ ਭਾਈ ਇੱਕ ਗੱਲ ਹੋਰ ਹੈ, ਉਹ ਵੀ ਦੱਸ ਦਿਓ ਸਤਿਗੁਰੂ। ਕਹਿੰਦੇ ਮਰਦਾਨਿਆ ਤੰਬਾਕੂ ਦੀ ਵਰਤੋਂ ਨਹੀਂ ਕਰਨੀ, ਕਹਿੰਦਾ ਪਾਤਸ਼ਾਹ ਨਹੀਂ ਕਰਦੇ, ਦਰਨਾਇਆ ਪੱਕਾ ਕਰ ਲਿਆ ਮਰਦਾਨਿਆ, ਗੁਰੂ ਨਾਨਕ ਸਾਹਿਬ ਜੀ ਦੇ ਨਾਲ ਰਿਹਾ, ਕਿਤੇ ਪੜ੍ਹ ਕੇ ਦੇਖ ਲਓ ਔਰ ਦੱਸ ਦਿਓ ਜੇ ਤੁਹਾਨੂੰ ਕਿਤੇ ਮਿਲ ਜਾਏ, ਅਤੇ ਭਾਈ ਮਰਦਾਨੇ ਦਾ ਅੰਮ੍ਰਿਤ ਵੇਲਾ ਖੁੱਲ ਗਿਆ। ਮੈਂ ਭਾਈ ਮਰਦਾਨੇ ਨੇ ਕੇਸ ਕਟਾਏ ਹੋ,
कदे भी देख लो ना कदे तो जिन्होंने मेरा मालिक दृढ़ करवा देता है उन्होंने भुलदा नहीं। एक मैं घटना होर सांझी कर रहा अरदास चरखड़ियां ते चढ़े मैं छोटी गल कर फिर समा ना इजाजत नहीं देता। चरखड़ियां ते चढ़े कौन ने भाई तुसी हर रोज अरदास पढ़ते हो या करते भी हो तुहानू पता होएगा। दोनों प्यो पुत्रों चरखड़ी ते चढ़ा के घुमा दिता और चरखड़ियां दे जिहड़े दंदे सन उन्होंने उन्होंने आंदरां बाहर कढ़ दियां जिवें रूई नहीं पिंजदे। पर वेखो ज्ञानी ज्ञान सिंह ने की लिखिया उच्चे चाड़ फिर बहुत घुमाया वाहिगुरु तिन नाहे भुलाया। उन्होंने मालिक की याद भुली नहीं ते ओ चीजा नहीं भुलदियां जिहड़ियां पक्कियां हो जाणते। गुरु ने की किया हरनाम दरलाया पक्का करवाता हरनाम मंत्र दरलाएंदा कटे खाऊ मैं रो। जिवें स्कूल के अंदर जाने ना क्लास बहने अध्यापक पक्कियां करवा दिंदा चीजा ते जिहड़ियां चीजा सानू पक्कियां हो गई वह फिर इम्तिहान च कम आउंदियां गल। जिवें साडे कोल क्वेश्चन पेपर आया सारा पढ़ते हैं पढ़ के फिर खुश बड़े होने लगा पेपर ही बड़ा सौखा है। पेपर सौखा नहीं है तेरी तैयारी इन्नी ज्यादा है उसके सामने पेपर तो कुछ भी नहीं है। जे तैयारी ना हो फिर सौखा भी औखा नहीं। सतगुरु ने तो सिख की तैयारी नहीं करवाती सिख ने बह के अडोल बह के बंद बंद कटा लिया कमाल की बात हो गई। कदे ख्याल करके तो वेखो भी शरीर से आरा चल रहा है तो बंदा अडोल है। एक माड़े मोटे लोग नहीं कर सकते आरा चलवा लेना खोपरी लवा लेने बंद बंद कटा देने चरकड़ियां ते चढ़ के घूम जाना ये माड़े मोटे कम माड़े मोटे बंदे कम कर नहीं सकते। ये कम वही कर सकते हैं जिहड़े उहदे नाल इक मिक हो जाए। सतगुरु ने वचन किया अगली गल वेखो साहिब की कहिंदे ने प्रभ सदा संभालै मित्र तो दुख समाया लख। मालिक ने वे मित्रा तू भी उन्हूं याद कर तेरा भी दुख लथ जाएगा। तुनू याद कर तेरा भी दुख लथ जाएगा। हुण मैं कई बार असीं कहिंदे ना साडे तिथी पुत दा दिमाग ही कमजोर है चीजां याद ही नहीं रहिंदियां फिर उहदे दिमाग दा इलाज करदे हां कोई इदां दीआं चीजां खवाने भी उहदा दिमाग तेज हो गए। गुरु साहब कहते जे तेन चीजा याद नहीं रही तू कम कर पाशा दसो मालिक कहते तू संगत जाके बैठा कर उत्थे बैठ के तू गाया कर तू सुनिया कर तुम याद हो जाएगा तू भी सुखी हो जाएगा। गावी है सुनिए मन रखिए पाओ दुख पर हार सुख कर तरीका तो गुरु साहब ने दिता है बस पौड़ियां चढ़निया ने ते गुरु ने कहड़ा तुहानू हजार पौड़ियां चढ़ा दियां दो तीन ने पौड़ियां चढ़ाइया गुरु पातशाह जी ने किन्निया पौड़ियां ने गावी है एक सुनिया दो मंदर के पाओ तीजी पौड़ी हो गई फिर अगली तो फिर छाती है दुख पर हाल सुख कर ले तीन पौड़ियां भी ना चढ़ सके असी कई तो तीन पौड़ियां चढ़ते चढ़ते कई साल लग जाते कई साल लग जाते कई मेरे वर्ग बेचारे पौड़ियां बैठे रहते इतने बह के कम साल रही। अच्छा जी कई तो कम होर भी करते मैं माफ कर दौ सच कहता हूँ फिर शिकायत होती है जो गोइंदवाल साहब जाते हैं उत्तर बोली दिन 84 पौड़ियां ने है ना वो कहें भी पौड़ियाँ तो हर पौड़ी से पाठ करो इनान करके 84 कट्टी जाती है बड़े लोग कटवाते कदे असी ख्याल नहीं किया भी जे यदी लौड़ होंगी तो फिर गुरु साहब जी समय के लड़ना लाते उत्थे कम चली जाता कट्टी चलो 84 अपनी फिर दी लोड़ ही नहीं फिर एक जपजी पढ़ना एक पौड़ी ते ना के कम सर जाना सी ते इत्थे ते सानू सतगुरु ने 1430 सफे देते क्योंकि जिहड़ी चीज़ सानू दृढ़ करवाउणी ना पक्की करवाउणी है वो बार बार जपवाई जाएगी बार बार तुहानू पढ़ाई जाएगी बार बार तुहानू दसी जाएगी और उदों तक जदों तक वो साडी सुरत टिक नहीं जाती। गुरु दृढ़ करवाउंदा है ते जिन्हां नूं दृढ़ हो गया उन्होंने पूरने पाते उन्होंने पूरने पाते थोड़े चो कई माण मिले होगा क्लास के
ਵੀ ਤੂੰ ਅੱਜ ਐਵੇਂ ਕਰ, ਬਾਕੀਆਂ ਦੀਆਂ ਕਾਪੀਆਂ ਤੂੰ ਚੈੱਕ ਕਰ, ਤੂੰ ਕੰਮ ਕਰ, ਆਪਣ ਕਿਤਾਬ ਤੇ ਬਾਕੀਆਂ ਦੇ ਕੋਲ ਸਵਾਲ ਤੂੰ ਪੁੱਛ, ਇਹਨੂੰ ਜਵਾਬ ਦਿਓ ਕੋਈ ਸਾਰੇ। ਹੁਣ ਸਾਰੇ ਥੋੜੀ ਕਰ ਸਕਦੇ, ਕਦਾ ਹੀ ਹੁੰਦਾ ਕਹਿੰਦਾ ਬੱਚਾ। ਸਤਿਗੁਰੂ ਜੀ ਨੇ ਅਗਲੀ ਗੱਲ ਕੀ ਕੀਤੀ ਜੀ ਸਾਡੇ ਨਾਲ, ਹੁਣ ਨਾਮ ਲੈਣਾ ਜਾਂ ਦ੍ਰਿੜ ਕਰਨਾ ਉਹ ਕਿਵੇਂ ਕਰਨਾ, ਤਰੀਕਾ ਸਤਿਗੁਰੂ ਨੇ ਸਾਡੇ ਨਾਲ ਹੋਰ ਸਾਂਝਾ ਕਰ ਦਿੱਤਾ। ਔਰ ਇਹ ਜਿਹੜਾ ਤਰੀਕਾ ਗੁਰੂ ਨੇ ਸਾਂਝਾ ਕੀਤਾ ਨਾ, ਇਹਦੇ ਨਾਲ ਸਾਡਾ ਸਭ ਦਾ ਵਾਹ ਵਾਸਤਾ ਪੈਂਦਾ ਹੈ। ਮੰਨ ਲਓ ਕਿ ਐਸਾ ਜਿਹੜਾ ਤਰੀਕਾ ਜਿਹਦੇ ਨਾਲ ਸਾਡਾ ਵਾਹ ਵਾਸਤਾ ਪੈਂਦਾ, ਹਰ ਰੋਜ਼ ਪੈਂਦਾ, ਨਾਲ ਇਹ ਵੀ ਮੈਂ ਬੇਨਤੀ ਕਰਦੇ ਨੇ, ਸਵੇਰੇ ਵੀ ਪੈਂਦਾ, ਦੁਪਹਿਰੇ ਵੀ ਪੈਂਦਾ, ਸ਼ਾਮੀ ਵੀ ਪੈਂਦਾ। ਅਤੇ ਤਰੀਕਾ ਕਿਹੜਾ? ਖਾਣਾ, ਭੁੱਖ ਲੱਗੀ ਹੁੰਦੀ ਹੈ, ਰੌਲਾ ਪਾਉਂਦੇ ਕਿ ਨਹੀਂ, ਮੇਰੀ ਜਾਨ ਨਿਕਲੀ ਹੈ ਤੁਹਾਡਾ ਲਈ, ਤਵਾ ਨਹੀਂ ਗਰਮ ਹੋ ਰਿਹਾ, ਮੇਰੀ ਭੁੱਖ ਨਾਲ ਜਾਨ ਨਿਕਲੀ ਹੈ ਤੁਹਾਡਾ ਲਈ, ਆਟਾ ਨਹੀਂ ਗੁੰਨ ਹੋਇਆ, ਘਰ 'ਚ ਕਈ ਵਾਰੀ ਰੌਲਾ ਪੈ ਜਾਂਦਾ। ਗੁਰੂ ਸਾਹਿਬ ਜੀ ਨੇ ਬਾਤ ਕੀਤੀ, ਕਹਿੰਦੇ ਨੇ ਮਹਿਲਾ ਪੰਜਵਾਂ, ਇਹ ਵੀ ਗੁਰੂ ਅਰਜਨ ਸਾਹਿਬ ਜੀ ਦਾ ਸ਼ਲੋਕ ਹੈ ਜੀ। ਖੁਦਿਆ ਬਾਂਤਨਾ ਜਾਣਾਈ ਲਾਜ ਕੁਲਾਜ ਕੁਬੋਲ, ਲਾਜ ਆਦਰ, ਕੁਲਾਜ ਨਿਰਾਦਰ, ਕੁਬੋਲ ਜੋ ਮਰਜ਼ੀ ਕਹੋ ਠੀਠ ਹੈ, ਇਹਨੂੰ ਜੋ ਮਰਜ਼ੀ ਕਹੋ। ਹੁਣ ਜਿਹੜਾ ਭੁੱਖਾ ਹੈ ਉਹ ਨਹੀਂ ਵੇਖਦਾ ਆਦਰ ਕੀ ਹੈ ਅਤੇ ਨਿਰਾਦਰ ਕੀ ਹੈ, ਨਾ ਭੁੱਖਾ ਇਹ ਨਹੀਂ ਵੇਖਦਾ ਵੀ ਮੈਨੂੰ ਕੀ ਕਹਿ ਰਿਹਾ, ਨਹੀਂ ਉਹ ਤਾਂ ਕਹਿੰਦਾ ਭੁੱਖ ਲੱਗੀ ਰੋਟੀ ਦਿਓ ਬਸ। ਬੜੇ ਲੋਕ ਨੇ ਕਿਤੇ ਜਾਂਦੇ ਨੇ, ਲੱਗੀ ਹੁੰਦੀ ਹੈ ਭੁੱਖ, ਅਗਲਾ ਕਹਿੰਦਾ ਵੀ ਪ੍ਰਸ਼ਾਦਾ ਛਕਣਾ, ਭੁੱਖ ਲੱਗੀ, ਨਹੀਂ ਨਹੀਂ ਬਸ ਹੁਣੇ ਖਾ ਕੇ ਆਇਆ, ਪਾਣੀ ਪਿਲਾ ਦਿਓ, ਫਿਰ ਬਾਹਰ ਜਾ ਕੇ ਵਧਾ ਕਹਿੰਦਾ ਭੁੱਖੇ ਮਰ ਗਏ ਆ ਅਸੀਂ। ਉਹ ਬਾਈ ਜਦੋਂ ਅਗਲੇ ਨੇ ਪੁੱਛਿਆ ਜੇ ਤੁਸੀਂ ਪ੍ਰਸ਼ਾਦਾ ਛਕਣਾ ਤਾਂ ਕਹੋ, ਬਈ ਪ੍ਰਸ਼ਾਦਾ ਛਕਾਓ, ਇਹ ਕਿਹੜੀ ਗੱਲ ਹੈਗੀ, ਕਈਆਂ ਦੀ ਆਦਤ ਹੈ, ਨਹੀਂ ਜੀ ਜੇ ਮੈਂ ਉਹਨੂੰ ਕਹਿ ਤਾ ਵੀ ਪ੍ਰਸ਼ਾਦਾ ਬਣਾਓਗੇ ਸੋਚਣਗੇ ਲੈ ਕਰੋ ਖਾਈਆ ਹੈ ਮਾਲ ਹੋ ਗਈ। ਫਿਰ ਦੂਜੇ ਦੇ ਘਰ ਗਏ, ਉੱਥੇ ਵੀ ਜਾ ਕੇ ਗੱਪ ਮਾਰਦੀ, ਨਾ ਜੀ ਉਹਨਾਂ ਦੇ ਘਰੇ ਉਹਨੇ ਖਾ ਕੇ ਆਇਆ ਬਸ, ਕਮਾਲ ਹੋ ਗਈ, ਤੂੰ ਤੇਰੇ ਭੁੱਖਾ ਹੀ ਮਾਰੇਗਾ। ਇਹ ਖਾਣ ਵਾਲਾ ਜਿਹੜਾ ਨਾ ਭੁੱਖਾ, ਉਹ ਸ਼ਰਮ ਨਹੀਂ ਕਰਦਾ ਖਾ ਲਓ। ਤੁਸੀਂ ਵੇਖਦੇ ਹੋ ਬਾਜ਼ਾਰਾਂ ਦੇ ਵਿੱਚ ਜਦੇ ਆ ਜਾਂਦੇ ਨਾ ਮੰਗਣ ਵਾਲੇ, ਹੁਣ ਦੇਖੋ ਉਹਨੇ ਤਾਂ ਕਿਹੜਾ ਵੀ ਮੈਨੂੰ ਭੁੱਖ ਲੱਗੀ ਹੈ, ਅਤੇ ਜ਼ਰੂਰੀ ਵੀ ਸਾਰੇ ਉੱਥੇ ਖਿਲਾਉਣ ਵਾਲੇ ਹੀ ਹੋਣਗੇ, ਕਈ ਮੇਰੇ ਵਰਗੇ ਵੀ ਹੁੰਦੇ ਜਿਹਨਾਂ ਦੀਆਂ ਜੇਬਾਂ ਖਾਲੀ ਤਾਂ ਅਗਲੇ ਕਹਿ ਦਿੰਦੇ ਚੱਲ ਹੁਣ ਜਾ, ਹੈ ਨਹੀਂ ਕੁਛ ਨਹੀਂ, ਉਹ ਪਰਵਾਹ ਕਰਦੇ, ਉਹਨਾਂ ਨੂੰ ਦਿਹਾੜੀ 100 ਬੰਦਾ ਕਹਿੰਦਾ ਹੋਣਾ ਉਹ ਨਹੀਂ ਪਰਵਾਹ ਕਰਦੇ। ਦਿਹਾੜੀ 'ਚ ਜੇ 100 ਬੰਦਾ ਉਹਨਾਂ ਨੂੰ ਬੁਰਾ ਭਲਾ ਕਹਿਣ ਵਾਲਾ ਹੁੰਦਾ, ਕੋਈ 2-4 ਬੰਦੇ ਉਹਨਾਂ ਨੂੰ ਖਿਲਾਉਣ ਵਾਲੇ ਵੀ ਆਉਂਦੇ ਹੋ, ਖਿਲਾ ਵੀ ਦਿੰਦੇ ਹੋ। ਸਤਿਗੁਰੂ ਕਹਿੰਦੇ ਜੇ ਉਸ ਮਾਲਕ ਦੇ ਕੋਲੋਂ ਨਾਮ ਮੰਗਣਾ ਫਿਰ ਸ਼ਰਮ ਨਹੀਂ ਕਰਨੀ। ਜਿਵੇਂ ਨਾ ਬਾਣੀ ਦੇ ਇੱਕ ਬੱਚੇ ਨੂੰ ਹੋਰ ਸਾਂਝਾ ਕਰਦੇ ਹਾਂ, ਇਹ ਵੀ ਗੱਲ ਸਾਡੇ ਸਾਰੇ ਨਾਲ ਜੁੜੀ ਹੋਈ ਹੈ ਨੱਚਣ ਵਾਲੀ। ਜਦੋਂ ਆਪਾਂ ਕਿਤੇ ਵੀ ਵਿਆਹ ਸ਼ਾਦੀ ਜਾਂ ਖੁਸ਼ੀ ਦੇ ਪ੍ਰੋਗਰਾਮ 'ਚ ਨੱਚਦੇ ਹਾਂ, ਸ਼ਰਮ ਕਰਦੇ ਹਾਂ, ਵੇਖ ਲਓ ਜੇ ਕਰਦੇ ਹਾਂ। ਜਦੋਂ ਨੱਚਣਾ ਹੋਵੇ ਨਾ, ਅਸੀਂ ਇਹ ਵੀ ਨਹੀਂ ਵੇਖਦੇ ਵੀ ਕਿਹੜੀ ਥਾਂ 'ਤੇ ਨੱਚਣਾ, ਕਿਹੜੀ ਥਾਂ 'ਤੇ ਨਹੀਂ, ਇੱਥੇ ਸੜਕਾਂ 'ਤੇ ਵੀ ਲੱਗ ਜਾਂਦੇ ਹਾਂ, ਲੱਗਦੇ ਕਿ ਨਹੀਂ। ਅੱਛਾ ਤੁਸੀਂ ਜਿਹੜੇ ਸੜਕਾਂ 'ਤੇ ਨੱਚਦੇ ਤੇ ਹੁਣ ਸਭ ਵੇਖਦੇ ਹੀ ਨੇ, ਕੋਈ ਤੁਸੀਂ ਐਸਾ ਸੱਜਣ ਮਿੱਤਰ ਰਿਸ਼ਤੇਦਾਰ ਦੇਖਿਆ ਹੋਵੇ ਸੜਕ 'ਤੇ ਨੱਚਦਾ ਜਿਹਨੇ ਘੁੰਡ ਕੱਢਿਆ ਹੋਵੇ ਅਤੇ ਨੱਚ ਰਿਹਾ ਹੋਵੇ, ਘੁੰਡ ਕੱਢ ਕੇ ਨੱਚਦਾ ਕੋਈ? ਬਾਬੇ ਨੇ ਬਾਣੀ 'ਚ ਬੱਚੇ ਕੀਤਾ ਜਬ ਨਾਚੀ ਤਬ ਘੁੰਗਟ ਕਹਿਤਾ, ਜਦੋਂ ਨੱਚਣੀ ਲੱਗ ਪਈ ਫਿਰ ਘੁੰਡ ਕੀ ਕੱਢਣਾ, ਘੁੰਡ ਲਾਓ ਅਤੇ ਨੱਚੋ। ਜਦੋਂ ਮਾਲਕ ਦੇ ਘਰ ਵੱਲ ਤੁਰ ਹੀ ਪਏ ਹਾਂ ਫਿਰ ਇਹ ਘੁੰਡ ਸਾਨੂੰ ਵੀ ਲਾਉਣਾ ਪਏਗਾ, ਇਹ ਘੁੰਡ ਕਿਹੜਾ, ਲੋਕ ਇਲਾਜ, ਲੋਕੀ ਕੀ ਕਹਿਣਗੇ। ਜਦੋਂ ਮੈਂ ਸੜਕ 'ਤੇ ਆਪਣੀਆਂ ਧੀਆਂ ਭੈਣਾਂ ਨੂੰ ਨਚਾਉਂਦਾ, ਮੈਂ ਸੋਚਦਾ ਵੀ ਲੋਕੀ ਕੀ ਕਹਿਣਗੇ ਵੀ ਆਪਣੀਆਂ ਧੀਆਂ ਭੈਣਾਂ ਨੂੰ ਨਚਾ ਰਹੇ, ਮੈਨੂੰ ਲੋਕਾਂ ਦੀ ਪਰਵਾਹ ਹੀ ਨਹੀਂ ਹੈ। ਅਤੇ ਜਦੋਂ ਕਿਤੇ ਗੁਰੂ ਘਰ ਕੋਈ ਸੇਵਾ ਕਰਨੀ ਹੋਵੇ, ਬਾਣੀ ਪੜ੍ਹਨੀ ਹੋਵੇ, ਸੁਣਨੀ ਹੋਵੇ, ਅੰਮ੍ਰਿਤ ਛਕਣਾ ਹੋਵੇ, ਫਿਰ ਮੈਂ ਸੋਚਦਾ ਵੀ ਲੋਕੀ ਕੀ ਕਹਿਣਗੇ, ਕੋਈ ਤੂੰ ਪਾਠੀ ਬਣਨਾ ਬਾਣੀ ਪੜ੍ਹ ਪੜ੍ਹ ਕੇ। ਮੈਂ ਕਹਿੰਦਾ ਵੀ ਗੁਰੂ ਸਾਹਿਬ ਪਾਠੀ ਬਣ ਗਏ, ਇਹਨਾਂ ਨੇ ਬਾਣੀ ਉਚਾਰੀ ਹੈ, ਗੁਰੂ ਸਾਹਿਬ ਪਾਠੀ ਨੇ, ਪਾਠ ਕਰਨ ਨੂੰ ਕੋਈ ਬਾਣੀ ਗੱਲ। ਜਿਹੜੇ ਪਾਠ ਨਾਲ ਜੁੜ ਗਏ ਨਸ਼ਿਆਂ ਤੋਂ ਤਾਂ ਬਚ ਗਏ ਘੱਟੋ ਘੱਟ, ਜਿਹੜੇ ਪਾਠ ਨਾਲ ਜੁੜ ਗਏ ਪੁੱਠੇ ਕੰਮਾਂ ਤੋਂ ਤਾਂ ਬਚ ਗਏ ਘੱਟੋ ਘੱਟ। ਅੱਗੇ ਵੀ ਇੱਕ ਵਾਰ ਬੇਨਤੀ ਕੀਤੀ ਸੀ, ਇੱਥੇ ਬੱਚਾ ਆਉਂਦਾ ਸੀ, ਉਹਨੇ ਇੱਥੇ MBBS ਕੀਤੀ, MD ਕਰਨ ਵਾਸਤੇ BGI ਆਣ ਪਹੁੰਚਿਆ, ਅਤੇ ਬਾਣੀ ਨਾਲ ਉਹਦਾ ਐਡਾ ਪਿਆਰ,
ਤੇ ਕੀਰਤਨ ਨੇ ਸੁਣਨਾ ਇੱਥੇ ਬਹਿ ਕੇ ਤੇ ਸਵਾਬੀ ਇਹ ਕਰਦੇ ਫੋਨ, ਜਦੋਂ ਵੀ ਕਰਦੇ ਫੋਨ ਕਰਨ ਉਹ ਕੀਰਤਨ ਨਹੀਂ ਸੁਣਦਾ। ਇੱਕ ਦਿਨ ਬਾਪੂ ਕਹਿੰਦਾ ਵੀ ਤੂੰ ਕਿ ਜਦੋਂ ਅਸੀਂ ਫੋਨ ਕਰਦੇ ਹਾਂ ਤੂੰ ਗੁਰਦੁਆਰੇ ਹੀ ਹੁੰਦਾ, ਵੀ ਤੈਨੂੰ ਅਸੀਂ ਗੁਰਦੁਆਰੇ ਭੇਜਿਆ ਡਾਕਟਰ ਬਣਾਉਣ ਵਾਸਤੇ ਭੇਜਿਆ। ਅੱਗੋਂ ਫਿਰ ਕਹਿੰਦਾ ਪਿਤਾ ਜੀ ਮੇਰੇ ਨਾਲ ਦੇ ਕਲੱਬਾਂ 'ਚ ਜਾਂਦੇ ਪਏ, ਫਿਲਮਾਂ ਦੇਖਣ ਜਾਂਦੇ ਪਏ, ਉੱਥੇ ਜਾ ਕੇ ਸ਼ਰਾਬ ਦੀਆਂ ਪਾਲਟੀਆਂ ਕਰਦੇ ਪਏ, ਹੋਰ ਕੁਝ ਸੁਣਨਾ ਤੇ ਮੈਂ ਉਹ ਵੀ ਦੱਸ ਦਿੰਦਾ ਤੇ ਤੁਸੀਂ ਸ਼ੁਕਰ ਕਰੋ ਰੱਬ ਦਾ ਮੈਂ ਗੁਰਦੁਆਰੇ ਹੀ ਜਾਣਾ, ਕੋਈ ਨਸ਼ਾ ਨਹੀਂ ਕੋਈ ਪਤਾ ਨਹੀਂ। ਜਿਦਨੂੰ ਦੀ ਐਮਡੀ ਪੂਰੀ ਹੋਈ ਉਹਦੇ ਮਾਂ ਬਾਪ ਆਏ, ਪਰ ਉਹਨਾਂ ਦੇ ਮਾਂ ਬਾਪ ਨੇ ਮੈਨੂੰ ਆਪ ਹੀ ਗੱਲ ਆਖੀ, ਕਹਿੰਦੇ ਭਾਈ ਸਾਹਿਬ ਗੁਰੂ ਸਾਹਿਬ ਦੀ ਬੜੀ ਕਿਰਪਾ, ਇਹਨੇ ਸਾਨੂੰ ਵੀ ਗੁਰੂ ਵਾਲੇ ਪਾਸੇ ਲਾ ਲਿਆ, ਸਾਰਾ ਟੱਬਰ ਪਰ ਛੱਕ ਕੇ ਸਿੰਘ ਸੱਜ ਗਿਆ ਅਤੇ ਜਿਦਨੂੰ ਅਮਰ ਛੱਕ ਕੇ ਆਇਆ ਪਟਿਆਲੇ ਰਜਿੰਦਰਾ ਹਸਪਤਾਲ ਦੀ ਡਿਊਟੀ ਲੱਗੀ ਹੋਈ ਆ ਉੱਥੇ, ਅਤੇ ਮੈਨੂੰ ਇੱਥੇ ਸਪੈਸ਼ਲੀ ਆ ਕੇ ਮਿਲ ਕੇ ਗਿਆ, ਕਹਿੰਦਾ ਵੀ ਗੁਰੂ ਸਾਹਿਬ ਨੇ ਮਿਹਰ ਕਰਤੀ ਮੈਂ ਗੱਲ ਕਿਰਪਾ ਨਹੀਂ ਪਾ ਲਈ। ਬਸ ਹੁਣ ਕਿਰਪਾ ਕਰਿਓ ਭਾਈ ਸਾਹਿਬ ਰਾਬਤਾ ਬਣਾ ਕੇ ਰੱਖਿਓ ਤਾਂ ਕਿ ਜੇ ਹੁਣ ਲੜ ਫੜਿਆ ਤੇ ਨਬ ਵੀ ਜਾਏ, ਮਾੜੇ ਪਾਸਿਆਂ ਤੋਂ ਬਚ ਗਏ, ਨਹੀਂ ਤੇ ਡਾਕਟਰ ਸ਼ਰਾਬ ਨਹੀਂ ਪੀਂਦੇ, ਡਾਕਟਰ ਸਿਗਰਟਾਂ ਨਹੀਂ ਫੂਕਦੇ, ਠੀਮ ਨਹੀਂ ਖਾਂਦੇ, ਸਭ ਕੁਝ ਕਰਦੇ, ਪਰ ਇਹ ਵੀ ਨਹੀਂ ਛੋਟੀ ਮੋਟੀ ਮਾਤਰਾ ਚ ਰੱਜ ਕੇ ਜਿਹੜੇ ਦੂਜਿਆਂ ਨੂੰ ਕਹਿੰਦੇ ਭਾਈ ਸ਼ਰਾਬ ਪੀਣਾ ਤੇ ਦੇਖ ਲੈ ਬਚਣਾ ਤੇ ਸ਼ਰਾਬ ਛੱਡ ਦੇ, ਤੇ ਆਪ ਭਾਈ ਤੁਸੀਂ ਆਪ ਵੀ ਤਾਂ ਪੀਂਦੇ ਹੋ। ਇਸ ਕਰਕੇ ਜਿਹੜੇ ਇੱਧਰ ਜੁੜ ਗਏ ਨਾ ਜੀ ਉਹ ਮਾੜੇ ਪਾਸੇ ਤੋਂ ਬਚ ਗਏ। ਦਾਤਾ ਜੀ ਨੇ ਬਚਨ ਕੀਤਾ ਖੁਦਿਆ ਵੰਤ ਨਾ ਜਾਣੀ ਲਾਜ ਕੁਲਾਜ ਕੁਬੋਲ, ਜਿਹਨੂੰ ਭੁੱਖ ਲੱਗੀ ਹੈ ਉਹ ਨਹੀਂ ਵੇਖਦਾ ਵੀ ਮੈਨੂੰ ਕੀ ਕਹਿਣਾ ਨਾ, ਉਹ ਤਾਂ ਕਹਿੰਦਾ ਮੈਨੂੰ ਭੁੱਖ ਲੱਗੀ ਹੈ ਪ੍ਰਸ਼ਾਦਾ ਦਿਓ ਭੁੱਖ ਤਾਂ ਮਿਟਣੀ ਹੈ। ਦੂਜੀ ਮੈਂ ਬੇਨਤੀ ਕਰ ਜਬ ਨਾਚੀ ਤਦ ਘੁੰਗਟ ਕੈਸਾ ਮਟਕੀ ਖੋਰ ਨਿਲਾ ਰਹੀ, ਜਦੋਂ ਨੱਚਣੇ ਲੱਗ ਪਏ ਫਿਰ ਭੁੱਖ ਉਡਕਾ ਦਾ, ਤਾਂ ਲੋਕ ਲਾਜ ਜਿਹੜੀ ਹੈ ਛੱਡਣੀ ਪਏਗੀ ਵੀ ਲੋਕੀ ਕੀ ਕਹਿਣਗੇ, ਲੋਕਾਂ ਦਾ ਤਾਂ ਕੰਮ ਹੈ ਕਹਿਣਾ, ਤੁਸੀਂ ਮੂੰਹ ਬੰਦ ਕਰਾ ਲਓਗੇ ਲੋਕਾਂ ਦੇ, ਨਹੀਂ ਹੋ ਸਕਦਾ। ਅੱਛਾ ਫਿਰ ਇੱਕ ਬੇਨਤੀ ਹੋਰ ਹੈ ਜੀ, ਲੋਕਾਂ ਨੇ ਜੋ ਕਹਿਣਾ ਹੈ ਨਾ ਜੀ ਤੁਹਾਡੇ ਮੂੰਹ 'ਤੇ ਕੁਛ ਨਹੀਂ ਕਹਿਣਾ, ਤੁਹਾਡੇ ਪਿੱਠ ਦੇ ਪਿੱਛੇ ਕਹਿਣਾ, ਮੂੰਹ 'ਤੇ ਉਹੀ ਕਹੇਗਾ ਜਿਹੜਾ ਸੱਚ ਹੋਏਗਾ, ਬਾਕੀ ਪਿੱਠ ਪਿੱਛੇ। ਮੈਨੂੰ ਅੱਜ ਵੀ ਕਿਸੇ ਨੇ ਕਿਹਾ ਵੀ ਤੁਹਾਡੇ ਬਾਰੇ ਬੜਾ ਕੁਝ ਕਹਿੰਦੇ, ਮੈਂ ਕਹਿੰਦੀ ਹੁਣ ਕਹਿਣ ਦਿਓ ਆਪਾਂ ਇਹਨਾਂ ਦਾ ਮੂੰਹ ਤਾਂ ਨਹੀਂ ਬੰਦ ਕਰ ਸਕਦੇ, ਸਵਾਦ ਤਾਂ ਹੈ ਜਾਂ ਮੇਰੇ ਸਾਹਮਣੇ ਮੇਰੇ ਮੂੰਹ 'ਤੇ ਬਹਿ ਕੇ ਕਹਿਣਗੇ ਫਿਰ ਗੱਲ ਕਰਾਂ। ਪਿੱਠ ਪਿੱਛੇ ਕਹਿੰਦੇ ਆ ਤੁਹਾਨੂੰ ਕਿਹਾ ਨਾ, ਤੁਸੀਂ ਜਾਣੋ ਤੇ ਉਹ ਜਾਣੋ, ਜਿੱਦਣ ਮੈਨੂੰ ਕਹਿਣਗੇ ਮੈਂ ਜਵਾਬਦੇ। ਇਸ ਕਰਕੇ ਲੋਕਾਂ ਦੀ ਪਰਵਾਹ ਹੀ ਨਹੀਂ, ਮੈਂ ਕਹਿੰਦਾ ਲੋਕਾਂ ਨੇ ਤੇ ਗੁਰੂ ਸਾਹਿਬ ਨੂੰ ਬੜਾ ਕੁਝ ਕਿਹਾ, ਗੁਰੂ ਸਾਹਿਬਾਨ ਦੇ ਬੜਾ ਕੁਝ ਲਿਖਿਆ ਜਿਹੜਾ ਮੈਂ ਤੁਹਾਡੇ ਨਾਲ ਵਿਚਾਰ ਕਰਕੇ ਤੁਹਾਨੂੰ ਦੱਸ ਹੀ ਨਹੀਂ ਸਕੀ। ਹੋਰ ਬੋਲੋ, ਨਾਨਕ ਮੰਗੈ ਨਾਮ ਹਰ ਕਰ ਕਿਰਪਾ ਸੰਜੋਗ, ਮਾਲਕ ਜਿਵੇਂ ਭੁੱਖਾ ਪ੍ਰਸ਼ਾਦਾ ਮੰਗਦਾ ਮੈਂ ਨਾਮ ਮੰਗਦਾ। ਭੁੱਖਾ ਕਹਿੰਦਾ ਰਾਤ ਵਾਲੀ ਬਹੀ ਦੇ ਦਿਓ, ਭੁੱਖ ਲੱਗੀ ਮੰਗਦਾ ਕਹਿੰਦੇ ਜੋ ਪਿਆ ਖਾਣ ਨੂੰ ਦੇ ਦਿਓ, ਬਸ ਜਾਨ ਨਿਕਲ ਚੱਲੀ ਭੁੱਖ। ਤੇ ਕਦੇ ਤਾਂ ਕਿਹਾ ਮਾਲਕ ਜਾਨ ਨਿਕਲੀ ਚੱਲੀ ਹੈ, ਸੁਣਾ ਦਿਓ ਕੀਰਤਨ, ਸੁਣਾ ਦਿਓ ਸ਼ਬਦ, ਕਿ ਜੇ ਤੁਹਾਡੇ ਚੋਂ ਕਦੇ ਕਿਸੇ ਨੇ ਆ ਕੇ ਕਹਿਤਾ ਵੀ ਮੈਨੂੰ ਨਾ ਭੁੱਖ ਲੱਗੀ ਹੈ ਮੈਨੂੰ ਕੀਰਤਨ ਸੁਣਾ ਦਿਓ, ਤੇ ਅਸੀਂ ਕੀਰਤਨ ਸੁਣਾਉਣਾ ਕੋਈ ਨਹੀਂ, ਇਹ ਵੀ ਗੱਲ ਨਾ ਆ। ਇੱਕ ਵਾਰੀ ਕਿਹਾ ਸੀ ਨਾ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਕੇ ਕੀਰਤਨੀਆਂ ਨੂੰ ਵੀ ਅੱਜ ਮੇਰਾ ਚਿੱਤ ਕਰਦਾ ਤੁਸੀਂ ਮੈਨੂੰ ਕੀਰਤਨ ਸੁਣਾ ਦਿਓ, ਉਹ ਗੁਰੂ ਕੇ ਕੀਰਤਨੀ ਉਹ ਕਰ ਦਿਓ ਕਿਰਪਾ। ਅੱਗੋਂ ਪਤਾ ਕੀ ਕਹਿੰਦੇ, ਉੱਥੇ ਦੀਵਾਨ ਲੱਗਦਾ ਹੈ ਨਾ ਉੱਥੇ ਆ ਕੇ ਨਹੀਂ ਸੁਣਾਉਂਦਾ, ਹੁਣ ਅਸੀਂ ਵੱਖਰੇ ਤੌਰ 'ਤੇ ਬਾਜੀ ਖੋਲ ਕੇ ਤੈਨੂੰ ਕੀਰਤਨ ਸੁਣਾਈਏ। ਕਿ ਜਦੋਂ ਫਿਰ ਦੀਵਾਨ 'ਚ ਆਏ ਹੁਣ ਗੁਰਸਾਹਿਬ ਕਹਿੰਦੇ ਅੱਜ ਸਾਡਾ ਚਿੱਤ ਨਹੀਂ ਆ ਭਾਈ ਕੀਰਤਨ ਸੁਣਨ ਦਾ, ਤੁਸੀਂ ਕੀਰਤਨ ਕਰਨਾ ਰਹਿਣ ਦਿਓ। ਆਚਾ ਕੀ ਗੱਲ ਹੋਈ, ਮਾਲਕ ਕਹਿੰਦੇ ਗੱਲ ਕੀ ਹੋਣੀ, ਜਦੋਂ ਲੋੜ ਸੀ ਤੁਹਾਨੂੰ ਕਿਹਾ ਸੀ ਕੀਰਤਨ ਸੁਣਾ ਦਿਓ, ਉਦੋਂ ਤਾਂ ਕੁਛ ਹੀ ਸੁਣਾਇਆ, ਜਦੋਂ ਭੁੱਖ ਲੱਗੀ ਹੈ ਪ੍ਰਸ਼ਾਦੇ ਦੀ ਲੋੜ ਦੇ ਦਿਓ, ਹੈ ਹੁਣ ਮੇਰੀ ਭੁੱਖ ਗਈ ਮਰ ਤੇ ਹੁਣ ਤੁਸੀਂ ਖੀਰ ਪੁੜੀਆਂ ਲਿਆਓ ਮੇਰੇ ਕਿਸੇ ਕੰਮ ਦੀ, ਮੁਕਤੀ ਜਿਉਂਦੇ ਦੀ ਚਾਹੀਦੀ ਹੈ, ਮਰੇ ਹੋਏ ਜੇ ਮੁਕਤ ਦਿਓਗੇ ਮੁਕਤ ਨਾ ਜਾਣਾ ਕੋਈ ਲਾ, ਮਰਨ ਤੋਂ ਬਾਅਦ ਜੇ ਬਾਬਾ ਤੂੰ ਮੁਕਤੀ ਦਿੱਤੀ ਤੇਰੀ ਦਿੱਤੀ ਮੁਕਤੀ ਕਿਹਨੇ ਵੇਖਣੀ ਹੈ, ਸਾਨੂੰ ਤੇ ਜੋ ਦੇਣਾ ਜਿਉਂਦੇ ਜੀ ਦੇ।
तू मालक दे कोलों जो भी नाम मंगना है, उपदेश मंगना है, बाणी की विचार मंगनी है, तो मेरी बेनती है भी शर्म नहीं कर। कई लोग ऐसे ने तो बड़े नौजवान आते ने उन्हें डरते ही ने। अच्छा डरते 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 एक तो बच्ची आती सी इतने, तुम मनोगे भी दो साल तक वो डरती डरती डरती, दो साल बाद आके मैंने सवाल किया। दो साल बाद कहते भाई साहब मैं दो साल ही हो गए आपकी भी रोज हाँ, तो मैं सोचती सी भी मैं भाई साहब को सवाल पूछना है, दो चार पांच शंके ने निवृत्त करने ने। मैं क्या भी बड़ा समा ला, कहते बस मन च डर से भी भाई साहब पता नहीं कुछ कह ही ना दे, गुस्सा ही ना कर रहे। मैं क्या भाई गुरु ने सानू सेवा ही आई लाई है, असं की गुस्सा कर। दूसरी गल जिनी गुरु ने मत दिती है मैं तक बेनती करता जी हर वेले मैं सांझी करने वास्ते तैयार हूँ, जो मर्जी तुम मेरे नाल गुरु की बाणी के बात या गुरु की मत के बात विचार कर सकते। शर्म ना करिया करो, गुरु नूं कुछ पुछना है, गुरु दे कोल कुछ सुनना है, गुरु दे कोल कुछ समझना है, सानू करना पेगा। तुम वेखो सिख राह जाते हैं, राह जाते हैं सिख सतगुरु में सवाल कर रहे हैं, राह जाते इतने सतगुरु बैठे ने, बैठे न सवाल करना सी सिख तो राह जाते सवाल करते सतगुरु आ की कीता। मालक कहते आ की होया भाई, कहते पातशाह सानू तो पाठ पढ़ाया ब्रत गोर मड़ी मट भूलना माना तो तुम आप नमस्कार करी जाते हो, देखो राह जाते घेर लिया सिखा ने गुरु का, क्योंकि उन्होंने अंदर ना जिज्ञासा है, भुख है। असि बचन पढ़ते हाँ मालिक ते मेहर करते हैं सानू भुख लगनी शुरू हो जाए, साचे नाम की लागे भो, जिस दिन भुख लगनी शुरू हो गई उस दिन मंग भी नाल शुरू हो जाएगी। जो भुख लगी है कृपा करके सानू नाम दिओ, नाम का भोजन दिओ। अगली गल साहब ने बचन किया पौड़ी, जेवे हे कर्म कमावगा ते वेहे फलते। अकिरत कण मनुख की बात की, अकिरत कण मनुख जिदा दे कर्म करता है जिदा का बीज पाँगा कोई फलीभूत होता। चबे तत्ता लो सार विच संगे पलते। मालक कहते हैं जे कोई सार तो पार लो है जी, जपची सिंह की बाणी भी वचन होता ना, नानक कथना कला सार, सार का मतलब लोहा भी है, सार का मतलब खबर भी है, सार का मतलब संभाल भी है। सोए रही प्रभु खबर ना जाने, सार का मतलब खबर भी, मैं तेरी सार नहीं जाने है ना। तो जो असी बाणी का प्रसंग वेखांगे उसके मुताबिक फिर शब्द जो अर्थ ने प्रसंग करने पैणगे। इस गल का भी आप जी ने ख्याल मालक दे चबे तत्ता लो सार विच संगे पलते। हुण जे कोई गर्म गर्म लोहा अपने मुँह च पा ले उहदे फिर मुँह का हाल की होएगा, तुसीं सारे सड़ जाएगा। तो कई बार ऐसा होंदा है, अजकल तो ना माइक्रो है, उन्होंने दसना थोड़ी मैं किन्नी कु दाल चौली गर्म पीती है, तुसीं माइक्रो चों कढ के अगले रख दा, अगला बुरकी पाउंदा मुँह एकदम भड़क जाता, आ की भुक्की हो गया बई मेरा मुँह सड़ता, इन्नी गर्म करते होंगे सड़ गया। हूँ जिन्हें गर्म करके लेंदी उन्हें तो जवाब देना ना, सर तू देख के नहीं खा सकता, सबर कर लिया तू ठंडी करके खा। तो जे जा कर्म करांगे ना फल मिलना, और जे तुसी तत्ता लोहा भाई मुँह च पाओगे तो बिजली की नंगी तार को फड़ोगे तो प्यार तो करना नहीं, हूँ तो करंट मारना तो चुप के सुट देना बंदे पास। कई बार असं इदा के काम करते हैं फिर फल भी भुगतने, माँ बाप दी झड़कां भी खाने, उन्हों का पैसा भी लवाने। साहब जी ने अगली गल की, कत गलावां चल चालिया तिन दूत अमल ते। पातशाह कहिंदे जमदूत उन्होंने खोटे कर्मां नूं वेख के की करदा, गल च रस्सा पा लैंदा, कहिंदा चल वे हुण जिस ताए ने उस मुंडे नूं मारिया ते पाया कि छड़ देणे, अगला कहना चल भाई। अगली गल वेखो सकते काई आत ना पुनिया नित पर मल हिरते। उहदी कोई भी आस पूरी नहीं होंदी क्योंकि वह सारा दिन पता की है पराई मैल कट्ठी करता है। पराई मैल किवें कट्ठी होंदी है, निंदा कर कर, निंदा कर करके पराई मैल कट्ठी कर।
ਤੇ ਅਸੀਂ ਤੇ ਪਤਾ ਨਹੀਂ ਕਿੰਨੀ ਇਕੱਠੀ ਕੀਤੀ ਹੋਈ, ਇੱਕ ਪ੍ਰਾਈਮੇਲ ਇਕੱਠੀ ਕਰ ਲਈ ਅਤੇ ਜਿਹੜੀ ਆਪਣੀ ਲੱਗੀ ਹੋਈ ਉਹ ਵੱਖਰੀ ਹੈ, ਅਤੇ ਧੋਣੀ ਕਿਵੇਂ ਹੈ ਤੁਸੀਂ ਇਹ ਆਪ ਅੰਦਾਜ਼ਾ ਲਾਓ। ਅਗਲੀ ਗੱਲ, ਸਤਿਗੁਰ ਨੇ ਫਰਮਾਨ ਕੀਤਾ ਕੀ ਆਨਾ ਜਾਣਾ ਅਕਿਰਤ ਘਾਣ ਵਿੱਚ ਜੋਨੀ ਫਿਰਦੇ। ਅਕਿਰਤ ਕਣ ਜਿਹੜਾ ਉਹ ਪ੍ਰਭੂ ਦਾ ਉਪਕਾਰ ਨਹੀਂ ਜਾਣਦਾ। ਅਸੀਂ ਤੇ ਗਿਲੇ ਕਰ, ਰੱਬ ਨੇ ਸਾਨੂੰ ਦਿੱਤਾ ਕੀ ਹੈ, ਰੱਬ ਨੇ ਮੈਨੂੰ ਆ, ਰੱਬ ਤੇ ਸ਼ਿਕਾਇਤਾਂ ਹੀ ਹੈ। ਰੱਬ ਕਹਿੰਦਾ ਕਰੀ ਜਾ, ਤੂੰ ਫਿਰ ਸ਼ਿਕਾਇਤਾਂ ਕਿੰਨੀਆਂ ਕਰਨੀਆਂ। ਜਿਵੇਂ ਕਈ ਵਾਰ ਕਈ ਨਿਆਣੇ ਦੀ ਆਦਤ ਹੁੰਦੀ ਹੈ ਰੋਣ ਦੀ, ਉਹਨਾਂ ਦਾ ਕੰਮ ਰੋਣਾ, ਜੋ ਮਰਜ਼ੀ ਤੁਸੀਂ ਖਾਣ ਨੂੰ ਦਿਓ ਪਾਣ ਨੂੰ ਰੋਣਾ। ਮਾਲਕ ਨੇ ਸੰਸਾਰ ਦੇ ਅੰਦਰ ਜਿਹੜਾ ਜੀਵ ਘੱਲਿਆ ਨਾ ਜੀ, ਉਹ ਬਖਸ਼ਿਸ਼ ਤੋਂ ਵਾਂਝਾ ਨਹੀਂ ਹੈ। ਜੇ ਕਿਸੇ ਨੇ ਵੇਖਣਾ ਹੋਵੇ ਵੀ ਰੱਬ ਨੇ ਮੇਰੇ 'ਤੇ ਕੀ ਬਖਸ਼ਿਸ਼ ਕੀਤੀ ਹੈ, ਮੈਂ ਬਾਣੀ ਦਾ ਇੱਕ ਬਚਨ ਤੁਹਾਨੂੰ ਸਾਂਝਾ ਕਰ ਦਿੰਦਾ, ਤਾਂ ਤੁਸੀਂ ਆਪਣੇ ਸਰੀਰ ਦੇ ਅੰਦਰ ਝਾਤ ਮਾਰ ਕੇ ਵੇਖਿਓ ਵੀ ਮਾਲਕ ਦੀ ਬਖਸ਼ਿਸ਼ ਹੈ ਕਿ ਨਹੀਂ। ਦੀਨੇ ਹਸਤ ਪਾਮ ਕਰਮ ਨੇਤਰ ਰਸਨਾ, ਹਾਂਜੀ ਹੱਥ ਦਿੱਤੇ ਕਿ ਨਹੀਂ, ਰੱਬ ਦੀ ਬਖਸ਼ਿਸ਼ ਹੈ। ਪੈਰ ਦਿੱਤੇ ਕਿ ਨਹੀਂ, ਰੱਬ ਦੀ ਬਖਸ਼ਿਸ਼ ਹੈ ਵੀ ਸਲਾਮਤ ਹੈ, ਤੁਰੇ ਫਿਰਦੇ ਨੇ, ਦੁਰਿਓ ਫਿਰ ਤੱਕ ਹੈ। ਅੱਖਾਂ ਦਿੱਤੀਆਂ ਕਿ ਨਹੀਂ ਸਲਾਮਤ, ਜਿਨ੍ਹਾਂ ਦੀਆਂ ਅੱਖਾਂ ਨਹੀਂ ਕਦੇ ਉਹਨਾਂ ਨੂੰ ਪੁੱਛ ਕੇ ਵੇਖੋ, ਜਿਨ੍ਹਾਂ ਦੇ ਪੈਰ ਨਹੀਂ ਉਹਨਾਂ ਨੂੰ ਪੁੱਛ ਕੇ ਵੇਖੋ। ਸੇਖ ਸਾਦੀ ਮਸੀਤੇ ਚੱਲਿਆ ਨੰਗੇ ਪੈਰੀ, ਅਤੇ ਅੱਲਾ ਨੂੰ ਕੋਲਾ ਪਾ ਦਿੰਦਾ, ਕਹਿੰਦਾ ਮੈਂ ਕਦੇ ਨਮਾਜ਼ ਨਹੀਂ ਪੁੰਜਾਈ, ਮਾਲਕਾ ਮੇਰੇ ਪੈਰ ਜੁੱਤੀ ਨਹੀਂ ਹੈ। ਜਦੋਂ ਮਸੀਤੇ ਪਹੁੰਚਿਆ ਨਾ, ਅੱਗੇ ਜਾ ਕੇ ਹੋਰ ਨਮਾਜ਼ੀ ਨੂੰ ਵੇਖਦਾ ਹੈ, ਉਹਦੇ ਵਿਚਾਰ ਜਦੇ ਬਦਲ ਗਏ, ਕਹਿੰਦਾ ਐ ਖੁਦਾ ਤੇਰਾ ਸ਼ੁਕਰ ਹੈ ਮੇਰੇ ਪੈਰ 'ਤੇ ਸਲਾਮਤ ਨੇ, ਇਹਦੇ ਪੈਰ ਸਲਾਮਤ ਨਹੀਂ ਹੈ, ਇਹ ਤਾਂ ਵੀ ਤੇਰੇ ਦਰ 'ਤੇ ਨਮਾਜ਼ ਪੜ੍ਹਨਾ, ਇੰਨਾ ਸ਼ੁਕਰ ਹੈ। ਮਾਲਕ ਨੇ ਕੀ ਕਿਹਾ, ਦੀਨੇ ਹਸਤ ਪਾਮ ਕਰਨ ਕੰਨ ਦਿੱਤੇ ਸਭ ਲੋਕ ਨੇ, ਨੇਤਰ ਦਿੱਤੇ ਕਿ ਨਹੀਂ, ਰਸਨਾ ਦਿੱਤੀ ਜਮਾਨ ਕੇ ਦੇ, ਕਿਵੇਂ ਕਹਿ ਸਕਦੇ ਮਾਲਕ ਨੇ ਕਿਰਪਾ ਨਹੀਂ ਕੀਤੀ। ਇੱਥੇ ਬਸ ਨਹੀਂ, ਹੋਰ ਵੀ ਬੇਅੰਤ ਬਖਸ਼ਿਸ਼ਾਂ ਉਸ ਕਰਤਾਰ ਨੇ ਕੀਤੀਆਂ ਨੇ, ਲੋੜ ਹੈ ਉਹਦੇ ਨਾਲ ਰੋਸਾ ਨਾ ਕਰੀਏ, ਉਹਨੂੰ ਉਲਾਂਭੇ ਨਾ ਦੇਈਏ, ਸਗੋਂ ਉਹਦਾ ਸ਼ੁਕਰ ਕਰੀਏ। ਸਭੇ ਧਿਰਾਂ ਨੇ ਖੁੱਟੀ ਆ ਹਿਰ ਲਈ ਇਸ ਧਰਤੇ, ਉਹ ਜਿੰਨੇ ਉਹਦੇ ਦਾਅ ਪਏ ਸੀ ਨਾ ਨਿੰਦਾ ਦੇ, ਹੋਰ ਜੋ ਵੀ ਸਨ ਉਹ ਸਾਰੇ ਮੁੱਕ ਜਾਂਦੇ ਨੇ। ਅਤੇ ਪਾਤਸ਼ਾਹ ਜੀ ਨੇ ਬਚਨ ਕੀਤਾ, ਇਹ ਮਨੁੱਖ ਨੂੰ ਫਿਰ ਪਰਮੇਸ਼ਰ ਕੀ ਕਰਦਾ ਵੀ ਤੂੰ ਬੜਾ ਕੁਝ ਭੋਗ ਲਿਆ, ਹੁਣ ਚੱਲ ਧਰਤੀ ਤੋਂ ਚੁੱਕ ਲੈਂਦਾ। ਹੁਣ ਇਹ ਜਿਹੜੇ ਲੋਕ ਨੇ, ਇਹਨਾਂ ਦਾ ਕੰਮ ਹੋਰ ਵੀ ਹੁੰਦਾ, ਵਿੰਜਣ ਕਲਹਿਣਾ ਦੇਵੰਦਾ ਤਾਂ ਲਿਆ ਕਰਤੇ। ਅਕਿਰਤ ਕਣ ਜੀ ਕਦੇ ਵੀ ਝਗੜਾ ਮੁੱਕਣ ਨਹੀਂ ਦਿੰਦਾ। ਅਕਿਰਤ ਕਣ ਜਿਹੜਾ ਝਗੜਾ ਨਹੀਂ ਮੁੱਕਣ ਦਿੰਦਾ, ਉਹ ਝਗੜਾ ਪਾ ਕੇ ਕਲੇਸ਼ ਪਾ ਕੇ ਰੱਖਦਾ, ਹਮੇਸ਼ਾ ਕਲੇਸ਼ ਪਾ ਕੇ ਰੱਖਦਾ। ਕਿਉਂ ਤੁਸੀਂ ਵੇਖ ਲਓ, ਜਿਨ੍ਹਾਂ ਜਿਨ੍ਹਾਂ ਦੀਆਂ ਆਦਤਾਂ ਨੇ ਕਲੇਸ਼ ਪਾ ਕੇ ਰੱਖਣ ਦੀਆਂ, ਭਾਈ ਆਪਣੀਆਂ ਆਦਤਾਂ ਸੁਧਾਰ ਲਓ, ਅਤੇ ਸਾਡੇ ਘਰਾਂ 'ਚ ਵੀ ਲੱਭਣਗੇ ਇੱਦਾਂ ਦੇ ਬੰਦੇ। ਅਕਸਰ ਕਹਿੰਦੇ ਇਹਦਾ ਤਾਂ ਕੰਮ ਹੈ ਕਲੇਸ਼ ਕਰ, ਇਹਨੂੰ ਜੋ ਮਰਜ਼ੀ ਲਿਆ ਦਿਓ, ਵਧੀਆ ਤੋਂ ਵਧੀਆ ਲਿਆ ਦਿਓ, ਜਦ ਤੱਕ ਇਹ ਕਲੇਸ਼ ਨਾ ਕਰੇ ਨਾ ਇਹਨੂੰ ਚੈਨ ਨਹੀਂ ਹੈ। ਇਹਨੇ ਕਲੇਸ਼ ਕਰਨਾ ਅਤੇ ਕਲੇਸ਼ ਕਰਕੇ ਖਾਣੀ ਹੈ, ਅਤੇ ਸਾਡੀ ਵੀ ਇਹਨੇ ਰੋਟੀ ਖਰਾਬ ਕਰਨੀ ਕਰਨਾ। ਅਤੇ ਕਲੇਸ਼ ਜਿਹੜੀ ਹੈ ਨਾ, ਕੋਈ ਚੰਗੀ ਚੀਜ਼ ਨਹੀਂ ਹੈ। ਸਾਧ ਸੰਗਤ, ਮਾਲਕ ਨੇ ਬਾਣੀ 'ਚ ਬਚਨ ਕੀਤਾ, ਕਲਾ ਬੁਰੀ ਸੰਸਾਰ ਵਾਦੇ ਖੱਪੀ ਹੈ। ਮਾਲਕ ਕਹਿੰਦੇ ਕਲੇਸ਼ ਬੁਰਾ ਹੈ, ਔਰ ਕਲੇਸ਼ ਕਰਕੇ ਝਗੜੇ ਵੱਧਦੇ ਨੇ, ਅਤੇ ਝਗੜਿਆਂ ਕਰਕੇ ਪਰਿਵਾਰ ਖਤਮ ਹੋ ਜਾਂਦੇ, ਇਨਸਾਨ ਖਤਮ ਹੋ ਜਾਂਦੇ। ਅਗਲੀ ਗੱਲ, ਸਾਹਿਬ ਨੇ ਫਰਮਾਨ ਕੀਤਾ, ਜੋ ਜੋ ਕਰਤੇ ਅੰਗਮੇਵ ਚੜ ਧਰਤੀ ਪੜਤੇ, ਜਿਹੜੇ ਜਿਹੜੇ ਭਈ ਹੰਕਾਰ ਕਰਦੇ ਨੇ ਉਹ ਚੜ ਜਾਂਦੇ ਨੇ, ਅੜੇ ਸੋਚਣ। ਮਾਲਕ ਨੂੰ ਅਹੰਕਾਰ ਚੰਗਾ ਨਹੀਂ, ਇਸ ਕਰਕੇ ਜੀਵਨ 'ਚੋਂ ਅਹੰਕਾਰ ਦੂਰ ਕਰੀਏ, ਅਕਿਰਤ ਕਣਤਾ ਦੂਰ ਕਰੀਏ, ਔਰ ਜੀਵਨ 'ਚੋਂ ਕਲੇਸ਼ ਕੱਢਣ ਦਾ ਵੀ ਯਤਨ ਕਰੀਏ। ਪਰ ਇਹ ਸਾਰਾ ਕੁਝ ਤਾਂ ਹੋਏਗਾ ਜੇ ਅਸੀਂ ਗੁਰੂ ਦੇ ਉਪਦੇਸ਼ ਨੂੰ ਦ੍ਰਿੜ ਕਰਾਂਗੇ, ਅਤੇ ਉਪਦੇਸ਼ ਨੂੰ ਦ੍ਰਿੜ ਕਰਨ ਵਾਸਤੇ ਪੜ੍ਹਨਾ ਪਏਗਾ, ਸੁਣਾਉਣਾ ਪਏਗਾ, ਸਮਝਣਾ ਪਏਗਾ, ਔਰ ਆਪਣੇ ਮਨ ਨੂੰ ਸਮਝਾਉਣਾ ਪਏਗਾ। ਪਾਤਸ਼ਾਹ ਜੀ ਸਾਰੇ ਉੱਤੇ ਮਿਹਰ ਕਰਨੀ ਕਰਨੀਆਂ ਬੇਨਤੀਆਂ ਦੁਆ ਕਰਨੀਆਂ, ਬੋਲਾ ਮੇਰੀ ਚੋਲੀ ਪਾ ਦੇਣੀ, ਉਪਦੇਸ਼ ਗੁਰੂ ਕਾ ਜਾਣੀ, ਮੇਰੇ ਸੋਹਣਾ ਬਖਸ਼ੋ ਸ਼ੀਸ਼ ਬੋਲਾ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਿਲਾ ਤੀਜਾ, ਆਨੰਦ ਕੋ ਅੰਕਾਰ ਸਤਿਗੁਰ ਪ੍ਰਸਾਦ, ਆਨੰਦ ਪਿਆ ਮੇਰੀ ਮਾਏ ਸਤਿਗੁਰੂ।